लोग जाने ही गीत है, लोग जाने ही गीत है। ये तो ब्रह्म विचार, ये तो ब्रह्म विचार, लोग जाने ही गीत है, लोग जाने ही गीत है, लोग जाने ही गीत है। गुरु जी का खालसा, वाहिगुरु जी की फतेह। अंग है 264 ਦੂਜੀ ਅਸ਼ਟਪਤੀ ਦੀ। ਹੁਣ ਤੱਕ 3 ਬੰਦ ਜਿਹੜੇ ਪਦ ਪੂਰੇ ਹੋਏ ਨੇ। ਜੇ ਮਾਰਗ ਕੇ ਗਣੇ ਜਾਏ ਨਾ ਕੋਸਾ, ਹਾਂਜੀ ਜੇ ਮਾਰਗ ਕੇ ਗਣੇ ਜਾਏ ਨਾ ਕੋਸਾ, ਹਰ ਕਾ ਨਾਮ ਉਹਾਂ ਸੰਗ ਤੋਸਾ, ਜੇ ਪਿੰਡ ਮਹਾਅੰਧ ਗੁਵਾਰਾ, ਹਰ ਕਾ ਨਾਮ ਸੰਗ ਉਜਿਆਰਾ, ਜਹਾਂ ਪੰਥ ਤੇਰਾ ਕੋ ਨਾ ਸਿਜਾਨੂ, ਹਰ ਕਾ ਨਾਮ ਤਹਿ ਨਾਲ ਪਛਾਨੂ, ਜਹਿ ਮਹਾਪਿਆਨ ਤਪਤ ਵੋ ਕਾਮ, ਤਹਿ ਹਰ ਕੇ ਨਾਮ ਕੀ ਤੁਮ ਉਪ ਸ਼ਾਮ, ਜਹਾਂ ਤ੍ਰਿਖਾ ਮਨ ਤੁਝ ਆ ਕਰ ਖੈ, ਤਹਿ ਨਾਨਕ ਹਰ ਹਰ ਅੰਮ੍ਰਿਤ ਬਰਖੈ, ਜੇ ਮਾਰਗ ਕੇ ਗਣੇ ਜਾਹੇ ਨਾ ਕੋਸਾ। ਕਿੰਨੇ ਕੋਹ ਦਾ ਗਿਣੇ ਨਹੀਂ ਜਾ ਸਕੇ ਅਜੇ ਤੱਕ, ਕਿੰਨਾ ਲੰਬਾ ਪਿੰਡ ਹੈ, ਕਈ ਜਨਮਾਂ ਤੋਂ ਅਸੀਂ ਤੁਰੇ ਹੋਏ ਹਾਂ। ਮੋਹਿ ਪ੍ਰਦੇਸ਼ਣ ਦੂਰ ਤੇ ਆਈ, ਕਈ ਜਨਮ ਪਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ। ਕਹਿੰਦੇ ਕਈਆਂ ਜਨਮਾਂ ਤੋਂ ਐਂ ਤੁਰੇ ਆ ਰਹੇ ਹਾਂ, ਚੱਲਦੇ ਆ ਰਹੇ। ਇਹ ਜ਼ਿੰਦਗੀ ਦਾ ਸਫ਼ਰ ਹੈ, ਇਹਦੇ ਕੋਹ ਅੱਜ ਦੇ ਕੱਲ੍ਹ ਅੱਜ ਕੱਲ੍ਹ ਕਿਲੋਮੀਟਰ ਕਹਿੰਦੇ ਹਾਂ ਆਪਾਂ, ਪਹਿਲਾਂ ਕੋਸਾਂ 'ਚ ਬਣਿਆ ਜਾਂਦਾ ਸੀ। ਜੇ ਮਾਰਗ ਕੇ ਗਣੇ ਜਾਏ ਨਾ ਕੋਸਾ, ਹਰ ਕਾ ਨਾਮ ਉਹਾਂ ਸੰਗ ਤੋਸਾ। ਜਦੋਂ ਸਫ਼ਰ ਬਹੁਤ ਲੰਬਾ ਹੋਵੇ ਅਤੇ ਆਪਾਂ ਫਿਰ ਨਾਲ ਕੁਛ ਖਾਣ ਵਾਸਤੇ ਵੀ ਲੈ ਕੇ ਜਾਂਦੇ ਹਾਂ ਰਸਤੇ 'ਚ ਵੀ, ਜੇ ਕੁਛ ਨਾ ਮਿਲਿਆ ਤਾਂ ਕਮ ਸੇ ਕਮ ਕੋਲ ਹੋਣਾ ਤਾਂ ਚਾਹੀਦਾ ਕੁਛ ਖਾਣ ਪੀਣ ਨੂੰ, ਭੁੱਖੇ ਤਾਂ ਨਾ ਮਰਾਂਗੇ। ਕਹਿੰਦੇ ਇਸੇ ਤਰ੍ਹਾਂ ਹੀ ਹਰੀ ਦਾ ਨਾਮ, ਪਰਮਾਤਮਾ ਦਾ ਨਾਮ ਤੇਰੇ ਲਈ ਤੋਸਾ ਹੈ। ਤੋਸਾ ਕਹਿੰਦੇ ਨੇ ਕਿ ਰਸਤੇ ਦਾ, ਰਾਹ ਦਾ ਖਰਚਾ, ਸਫ਼ਰ ਜਿਹੜਾ ਹੈ, ਤਾਂ ਕਿ ਤੂੰ ਭੁੱਖਾ ਨਾ ਰਵੇਂ। ਤੋਸਾ ਉਹਨੂੰ ਕਹਿੰਦੇ ਨੇ ਜਿਹੜੇ ਰਸਤੇ ਵਿੱਚ ਲੈ ਕੇ ਖਾਣ ਨੂੰ ਲੈ ਕੇ ਜਾਂਦੇ ਹਾਂ ਕੋਈ ਚੀਜ਼ ਆਪਾਂ, ਜਾਂ ਪੈਸੇ ਲੈ ਜਾਂਦੇ ਹਾਂ ਕੋਈ ਚੀਜ਼ ਖਾਣ ਵਾਸਤੇ। ਇਹ ਕਹਿੰਦੇ ਰਸਤੇ ਦਾ ਖਰਚ ਹੈ ਤੇਰਾ, ਜਿਸ ਮਾਰਗ 'ਤੇ ਤੂੰ ਜਾ ਰਹੇ ਹੈ, ਕਿਉਂਕਿ ਗਿਆਨੀਆਂ ਕਾ ਭੋਜਨ ਨਾਮ ਹੈ। ਉਹ ਨਾਮ ਨਾਲ ਰਜਦੇ ਨੇ, ਸਹੀ ਮਨ 'ਚ ਗੁਣਾਂ ਨਾਲ ਭਰਪੂਰ ਨੇ, ਉਹ ਦੁਨੀਆਂ ਦੇ ਪਦਾਰਥਾਂ ਦੀ ਭੁੱਖ ਨਹੀਂ ਹੈ।
ਇਸ ਕਰਕੇ ਉਹ ਇਹ ਆਪਣੇ ਸਫ਼ਰ ਵਿੱਚ ਕਦੇ ਭੁੱਖੇ ਨਹੀਂ ਮਰਦੇ। ਜੇ ਪੈਂਡੈ ਮਹਾਂ ਅੰਧ ਗੁਬਾਰਾ, ਹਰ ਕਾ ਨਾਮ ਸੰਗ ਉਜਿਆਰਾ। ਜਿਸ ਰਸਤੇ ਵਿੱਚ ਮਹਾਂ ਅੰਧ, ਬੜਾ ਹਨੇਰਾ, ਗੁਬਾਰ ਹੈ, ਅਗਿਆਨਤਾ ਦਾ ਹਨੇਰਾ, ਸਾਡਾ ਰਸਤਾ ਹੈ ਇਹਦੇ ਵਿੱਚ ਅਗਿਆਨਤਾ ਦਾ ਹਨੇਰਾ, ਟੱਕਰਾਂ ਮਾਰਦੇ ਫਿਰਦੇ ਹਾਂ। ਜਿਸ ਤਰ੍ਹਾਂ ਹਨੇਰਾ ਬਹੁਤ ਹੋਵੇ ਸਾਨੂੰ ਰਸਤਾ ਨਹੀਂ ਲੱਭਦਾ, ਇਸ ਤਰ੍ਹਾਂ ਹੀ ਮਾਰਗ ਨੇ ਹਰੀ ਦਾ ਨਾਮ ਤੇਰੇ ਸੰਗ ਉਜਿਆਰਾ ਹੈ, ਉਜਾਲਾ ਕਰਦਾ, ਤੈਨੂੰ ਮਾਰਗ ਦਿਖਾਉਂਦਾ। ਪਰਮਾਤਮਾ ਦਾ ਨਾਮ ਜਿਹੜਾ ਹੈ ਇੱਕ ਮਿਸਾਲ ਦੀ ਤਰ੍ਹਾਂ ਜਿਹੜਾ ਤੈਨੂੰ ਮਾਰਗ ਦਿਖਾ ਰਿਹਾ। ਜਹਾਂ ਪੰਥ ਤੇਰਾ ਕੋ ਨਾ ਸਮਝਾਨੂ, ਉਹ ਰਸਤੇ ਜਿੱਥੇ ਤੇਰਾ ਕੋਈ ਸਿਆਣਨ ਵਾਲਾ ਨਹੀਂ, ਤੇਰਾ ਸਮਝਾਣੂ ਨਹੀਂ ਕੋਈ, ਤੈਨੂੰ ਕੋਈ ਨਹੀਂ ਜਾਣਦਾ ਉਹ ਰਸਤੇ 'ਤੇ। ਹਰ ਕਾ ਨਾਮ ਤੈ ਨਾਲ ਪਛਾਨੂ, ਹਰੀ ਦਾ ਨਾਮ ਪਰਮਾਤਮਾ ਨਾਮ ਕਰਕੇ ਤੂੰ ਜਾਣਿਆ ਜਾਏਗਾ, ਪਛਾਣਿਆ ਜਾਏਗਾ। ਗੁਰੂ ਨਾਨਕ ਪਾਤਸ਼ਾਹ ਨੇ 52,000 ਕਿਲੋਮੀਟਰ ਸਫ਼ਰ ਤੈਅ ਕੀਤਾ, ਉਹ ਕਾਹਦੇ ਕਰਕੇ ਜਾਣੇ ਗਏ, ਉਹਨਾਂ ਨੂੰ ਕਿਹੜਾ ਕੋਈ ਜਾਣਦਾ ਸੀ। ਉਹ ਆਪਣੇ ਗੁਣਾਂ ਕਰਕੇ, ਰਬਾਬ ਕਰਕੇ, ਬਾਣੀ ਕਰਕੇ ਪਹਿਚਾਣੇ ਗਏ। ਲੋਕ ਉਹਨਾਂ ਦਾ ਆਦਰ ਕਰਦੇ ਸਨ, ਸਤਿਕਾਰ ਕਰਦੇ ਸਨ, ਭਾਵੇਂ ਉਹ ਬਗਦਾਦ ਗਏ ਅਤੇ ਭਾਵੇਂ ਉਹ ਚਾਈਨਾ ਗਏ, ਭਾਵੇਂ ਦੱਖਣ 'ਚ ਗਏ ਅਤੇ ਭਾਵੇਂ ਪੂਰਬ 'ਚ ਗਏ, ਜਿੱਧਰ ਵੀ ਗਏ ਕਾਹਦੇ ਨਾਲ ਪਛਾਣੇ ਗਏ। ਗੁਰੂ ਦਾ ਸਿੱਖ ਕਾਹਦੇ ਨਾਲ ਪਛਾਣਿਆ ਜਾਂਦਾ, ਪਹਿਚਾਣ ਹੈ ਸਾਡੀ, ਆਈਡੈਂਟੀ ਦਿੱਤੀ ਮਹਾਰਾਜ ਨੇ ਸਾਨੂੰ ਕਿ ਤੈਨੂੰ ਕੋਈ ਪੁੱਛੇ ਨਾ ਕਿ ਤੂੰ ਕੌਣ ਹੈ। ਜੇ ਸਾਨੂੰ ਦੱਸਣਾ ਪਵੇ ਉਹ ਗੱਲ ਵੱਖਰੀ ਹੈ ਕਿ ਸਾਡੇ ਗੁਣ ਫਿਰ ਕਿਹੋ ਜਿਹੇ ਨੇ, ਗੁਰਮੁਖਾਂ ਵਾਲੇ ਹੈਗੇ ਵੀ ਨੇ ਕਿ ਨਹੀਂ। ਇਸ ਕਰਕੇ ਇਹ ਗੁਣ ਕਰਕੇ, ਪਰਮਾਤਮਾ ਦੇ ਨਾਮ ਕਰਕੇ ਤੂੰ ਪਛਾਣਿਆ ਜਾਏਗਾ। ਜਹਾਂ ਜੈ ਮਹਾਂ ਭਿਆਨ ਤਪਤ ਬਹੁ ਕਾਮ। ਹੁਣ ਮਾਰਗ ਨੇ ਜਿੱਥੇ ਮਹਾਂ ਭਿਆਨ, ਭਿਆਨਕ ਤਪਸ਼ ਪੈ ਰਹੀ ਹੈ, ਬਹੁ ਕਾਮ ਬੜੀ ਗਰਮੀ ਹੋਵੇ, ਤੈ ਹਰ ਕੇ ਨਾਮ ਕੀ ਤੂੰ ਉੱਪਰ ਸ਼ਾਮ। ਗਰਮੀ ਕਾਹਦੀ, ਵਿਕਾਰਾਂ ਦੀ, ਹਉਮੈ ਦੀ, ਤ੍ਰਿਸ਼ਨਾਵਾਂ ਦੀ, ਅੱਗ ਹੈ ਅੰਦਰ ਬਲਦੀ। ਕਹਿੰਦੇ ਜਿਸ ਤਰ੍ਹਾਂ ਗਰਮੀ ਦੇ ਵਿੱਚ ਕੋਈ ਛਾਂ ਮਿਲ ਜਾਏ, ਸਾਨੂੰ ਦਰਖਤ ਮਿਲ ਜਾਏ, ਪਰਮਾਤਮਾ ਦਾ ਨਾਮ ਤੇਰੇ ਲਈ ਇਸ ਤਰ੍ਹਾਂ ਹੈ, ਉਹਦੀ ਛਾਂ ਤੇਰੇ ਉੱਤੇ ਹਮੇਸ਼ਾ ਬਣੀ ਰਹੇਗੀ, ਇਹ ਤੈਨੂੰ ਤਪਸ਼ ਤੋਂ ਬਚਾਉਂਦਾ ਰਹੇਗਾ। ਜਹਾਂ ਤ੍ਰਿਖਾ ਮਨ ਤੁਝ ਆਕਰਖੈ, ਤੈ ਨਾਨਕ ਹਰ ਹਰ ਅੰਮ੍ਰਿਤ ਵਰਖੈ। ਜਹਾਂ ਤ੍ਰਿਖਾ, ਜਿੱਥੇ ਬੜੀ ਪਿਆਸ ਹੋਵੇ, ਪਿਆਸ ਕਾਹਦੀ ਹੈ ਸਾਨੂੰ, ਦੁਨੀਆਂ ਦੇ ਪਦਾਰਥਾਂ ਦੀ। ਕੋਈ ਮਾਰੂਥਲ 'ਚ ਜਾ ਰਿਹਾ ਹੈ, ਪਾਣੀ ਨਾ ਮਿਲੇ, ਉਹਨੂੰ ਪੁੱਛੋ ਕਿ ਪਾਣੀ ਦੀ ਫਿਰ ਕੀ ਕੀਮਤ ਹੈ। ਪਿਆਸਾ ਬੰਦਾ ਉਹ ਤਾਂ ਕਿੰਨਾ ਦੁਖੀ ਹੁੰਦਾ। ਲੋਕ ਪਦਾਰਥਾਂ ਵਿੱਚ ਇੰਨੇ ਦੁਖੀ ਨੇ। ਜਹਾਂ ਤ੍ਰਿਖਾ ਮਨ ਤੁਝ ਆਕਰਖ ਹੈ, ਇਹ ਪਿਆਸ ਤੈਨੂੰ ਅੰਦਰੋਂ ਖਿੱਚ ਪਾਉਂਦੀ ਹੋਵੇ, ਤੇਰਾ ਸਾਹ ਖਿੱਚਦੀ ਹੋਵੇ, ਪਿਆਸ ਨਾਲ ਜੀਭ ਬਾਹਰ ਆ ਜਾਂਦੀ। ਕਹਿੰਦੇ ਇਸੇ ਤਰ੍ਹਾਂ ਹੀ, ਤਹਿ ਨਾਨਕ ਹਰ ਹਰ ਅੰਮ੍ਰਿਤ ਵਰਖੈ। ਪੰਜਵੇਂ ਨਾਨਕ ਪਾਤਸ਼ਾਹ ਕਹਿੰਦੇ ਪਰਮਾਤਮਾ ਨਾਮ ਤੇਰੇ ਲਈ ਇਸ ਤਰ੍ਹਾਂ ਹੈ ਜਿਵੇਂ ਕੋਈ ਮੀਂਹ ਵਰਾ ਦੇਵੇ, ਪਿਆਸੇ ਵਾਸਤੇ ਅੰਮ੍ਰਿਤ ਦਾ ਵਰਖਾ ਹੋ ਜਾਏ, ਸ਼ਾਂਤ ਹੋ ਜਾਏ, ਠੰਡਾ ਹੋ ਜਾਏ, ਹੁਮਸ ਚਲੀ ਜਾਏ, ਤੇਰੀ ਪਿਆਸ ਖਤਮ ਹੋ ਜਾਵੇ, ਉਹ ਗਰਮੀ ਤੋਂ ਤੂੰ ਬਚ ਸਕਦਾ ਵਿਕਾਰਾਂ ਦੀ ਤੋਂ। ਬਿਲਕੁਲ ਉਸੇ ਤਰ੍ਹਾਂ ਹੀ ਜਿਵੇਂ ਕੋਈ ਪਿਆਸਾ ਗਰਮੀ ਨਾਲ ਭੁੱਜ ਰਿਹਾ ਹੋਵੇ ਅਤੇ ਉੱਤੋਂ ਮੀਂਹ ਪੈ ਜਾਏ, ਬੱਦਲ ਆ ਜਾਏ। ਕਹਿੰਦੇ ਇਸ ਤਰ੍ਹਾਂ ਹੀ ਇਹ ਨਾਮ ਜਿਹੜਾ ਹੈ ਤੇਰੇ ਲਈ ਇਸ ਤਰ੍ਹਾਂ ਹੀ ਸਹਾਇਤਾ ਕਰਨ ਵਾਲਾ ਹੈ। ਹਾਂਜੀ,
ਭਗਤ ਜਨਾ ਕੀ ਬਰਤਨ ਨਾਮ, ਭਗਤ ਜਨਾ ਕੀ ਬਰਤਨ ਨਾਮ, ਸੰਤ ਜਨਾ ਕੈ ਮਨ ਵਿਸ਼ਰਾਮ, ਸੰਤ ਜਨਾ ਕੈ ਮਨ ਵਿਸ਼ਰਾਮ, ਹਰ ਕਾ ਨਾਮ ਦਾਸ ਕੀ ਓਟ, ਹਰ ਕਾ ਨਾਮ ਦਾਸ ਕੀ ਓਟ, ਹਰ ਕਾ ਨਾਮ ਉਧਰੇ ਜਨ ਕੋਟ, ਹਰ ਕਾ ਨਾਮ ਉਧਰੇ ਜਨ ਕੋਟ, ਹਰ ਜਸ ਕਰਤ ਸੰਤ ਦਿਨ ਰਾਤ, ਭਗਤ ਜਨਾ ਕੀ ਬਰਤਨ ਨਾਮ, ਸੰਤ ਜਨਾ ਕੈ ਮਨ ਵਿਸਰਾਮ। ਜਿਹੜੇ ਤੇਰੇ ਭਗਤ ਜਨ ਨੇ, ਇਹ ਨਾਮ ਉਹਨਾਂ ਲਈ ਬਰਤਨ ਹੈ ਹਰ ਰੋਜ਼ ਨਿੱਤ ਕੰਮ ਆਉਣ ਵਾਲੀ, ਕਿਉਂਕਿ ਗੁਣਾਂ ਨੂੰ ਵਰਤਦੇ ਨੇ ਉਹ ਸਹੀ ਮਨ 'ਚ ਪ੍ਰੈਕਟੀਕਲੀ ਆਪਣਾ ਜੀਵਨ ਜਿਉਂਦੇ ਨੇ। ਅਤੇ ਵੱਸਦਾ ਕਿੱਥੇ ਹੈ? ਕਹਿੰਦੇ ਸੰਤ ਜਨਾ ਕੈ ਮਨ ਵਿਸਰਾਮ, ਜਿਹੜੇ ਗੁਰਮੁਖ ਪਿਆਰੇ ਨੇ, ਇਹ ਨਾਮ ਉਹਨਾਂ ਦੇ ਮਨ ਵਿੱਚ ਵਿਸਰਾਮ ਹੈ, ਟਿਕਿਆ ਹੋਇਆ ਹੈ। ਹਰ ਕਾ ਨਾਮ ਦਾਸ ਕੀ ਓਟ, ਹਰੀ ਦਾ ਨਾਮ ਜਿਹੜਾ ਹੈ ਉਹ ਤੇਰੇ ਜਿਹੜੇ ਦਾਸ ਨੇ, ਤੇਰੇ ਜਿਹੜੇ ਪਿਆਰੇ ਨੇ, ਉਹਨਾਂ ਦਾ ਆਸਰਾ ਹੈ। ਹਰ ਕਾ ਨਾਮ ਉਧਰੇ ਜਨ ਕੋਟ, ਹਰੀ ਦਾ ਨਾਮ ਲੈ ਕੇ ਕਰੋੜਾਂ ਹੀ ਉਧਾਰ ਹੋ ਗਿਆ ਕਰੋੜਾਂ ਲੋਕਾਂ ਦਾ। ਹਰ ਜਸ ਕਰਤ ਸੰਤ ਦਿਨ ਰਾਤ, ਹਰ ਹਰ ਔਖਦ ਸਾਧਕ ਮਾਤ। ਜਿਹੜੇ ਹਰੀ ਦੇ ਪਿਆਰੇ ਨੇ ਉਹਦਾ ਜਸ ਦਿਨ ਰਾਤ ਕਰਦੇ ਨੇ ਇਹ ਨਾਮ ਰੂਪੀ ਦਵਾਈ ਨੂੰ, ਕਿਉਂਕਿ ਸਰਬ ਰੋਗ ਕਾ ਔਖਦ ਨਾਮ ਔਸ਼ਧੀ ਹੈ, ਦਵਾਈ ਹੈ, ਜਿਹੜੀ ਸਾਡੇ ਹਉਮੇ ਨੂੰ ਖਤਮ ਕਰਦੀ ਹੈ। ਸਭ ਤੋਂ ਵੱਡਾ ਰੋਗ ਮਨੁੱਖ ਦਾ ਹਉਮੇ, ਇਸ ਹਉਮੇ ਨੂੰ ਦੂਰ ਕਰਨ ਵਾਸਤੇ ਮਗਨ ਹਰ ਹਰ ਔਖਦ ਸਾਧਕ ਮਾਤ ਇਸ ਔਸ਼ਧੀ ਨੂੰ ਕਮਾਉਂਦੇ ਨੇ, ਹੰਡਾਉਂਦੇ ਨੇ, ਸਹੀ ਮਨੇ ਵਿੱਚ ਪ੍ਰਾਪਤ ਕਰਦੇ ਨੇ, ਲੈਂਦੇ ਨੇ, ਤਾਂ ਕਿ ਅੰਦਰੋਂ ਹਉਮੇ ਪ੍ਰਗਟ ਨਾ ਹੋਏ। ਹਰ ਜਨ ਕੈ ਹਰ ਹਰ ਜਨ ਕੈ ਹਰ ਨਾਮ ਨਿਧਾਨ, ਪਾਰ ਬ੍ਰਹਮ ਜਨ ਕੀਨੋ ਦਾਨ। ਜਿਹੜੇ ਹਰੀ ਦੇ ਪਿਆਰੇ ਨੇ ਉਹਨਾਂ ਕੋਲ ਨਾਮ ਦਾ ਖਜ਼ਾਨਾ ਕਿੱਥੋਂ ਪ੍ਰਾਪਤ ਹੋਇਆ? ਪਾਰ ਬ੍ਰਹਮ ਜਨ ਕੀਨੋ ਦਾਨ, ਉਸ ਵਾਹਿਗੁਰੂ ਅਕਾਲ ਪੁਰਖ ਨੇ ਇਹ ਦਾਨ ਉਹਨਾਂ ਦੀ ਝੋਲੀ ਵਿੱਚ ਪਾਇਆ। ਮਨ ਤਨ ਰੰਗ ਰੱਤੇ ਰੰਗ ਇੱਕ ਹੈ, ਉਹ ਮਨ ਕਰਕੇ ਤਨ ਕਰਕੇ ਇੱਕ ਵਾਹਿਗੁਰੂ ਅਕਾਲ ਪੁਰਖ ਦੇ ਪ੍ਰੇਮ ਵਿੱਚ ਰੱਤੇ ਹੋਏ ਨੇ, ਭਿੱਜੇ ਹੋਏ ਨੇ। ਨਾਨਕ ਜਨ ਕੈ ਬਿਰਤ ਬਿਵੇਕੈ, ਮਾਰੇ ਕਹਿੰਦੇ ਇਸ ਕਰਕੇ ਉਹ ਵਾਹਿਗੁਰੂ ਅਕਾਲ ਪੁਰਖ ਨੂੰ ਸਿਮਰਨ ਵਾਲੇ ਪਿਆਰੇ ਨੇ ਜਿਹੜੇ, ਉਹ ਵਿਵੇਕ ਬੁੱਧੀ ਵਾਲੇ ਨੇ, ਉਹ ਸੱਚ ਅਤੇ ਝੂਠ ਦੇ ਚੰਗੇ ਅਤੇ ਮਾੜੇ ਦੀ ਪਹਿਚਾਣ ਸਹਿਜੇ ਹੀ ਕਰ ਲੈਂਦੇ ਨੇ, ਕਿਉਂਕਿ ਉਹਨਾਂ ਅੰਦਰ ਉਹ ਨਾਮ ਰੂਪੀ ਔਸ਼ਧੀ ਜਿਹੜੀ ਹੈ, ਦਵਾਈ ਜਿਹੜੀ ਹੈ, ਉਹ ਲੈਂਦੇ ਨੇ, ਉਹਨੂੰ ਸਿਮਰਦੇ ਨੇ, ਉਹਨੂੰ ਧਿਆਉਂਦੇ ਨੇ, ਉਹਨੂੰ ਯਾਦ ਕਰਦੇ ਨੇ, ਅਤੇ ਦਿਨ ਰਾਤ ਸਿਮਰਦੇ ਹੋਣ ਕਰਕੇ ਉਹਨਾਂ ਨੂੰ ਸੱਚ ਅਤੇ ਝੂਠ ਦੀ ਪਹਿਚਾਣ ਜਿਹੜੀ ਹੈ, ਵਿਵੇਕ ਬੁੱਧੀ ਜਿਹੜੀ ਹੈ ਉਹਨਾਂ ਦੀ, ਉਹ ਉਹਨਾਂ ਨੂੰ ਪ੍ਰਾਪਤ ਹੁੰਦੀ ਹੈ ਜੀ। ਹਾਂਜੀ। ਹਰ ਕਾ ਨਾਮ ਜਨ ਕੋ ਮੁਕਤ ਜੁਗਤ, ਹਰ ਕਾ ਨਾਮ ਜਨ ਕੋ ਮੁਕਤ ਜੁਗਤ, ਹਰ ਕਾ ਨਾਮ ਜਨ ਕੋ ਤ੍ਰਿਪਤ ਭੁਗਤ, ਹਰ ਕਾ ਨਾਮ ਜਨ ਕੋ ਤ੍ਰਿਪਤ ਭੁਗਤ, ਹਰ ਕਾ ਨਾਮ ਜਨ ਕਾ ਰੂਪ ਰੰਗ, ਹਰ ਕਾ ਨਾਮ ਜਨ ਕਾ ਰੂਪ ਰੰਗ, ਹਰ ਨਾਮ ਜਪਤ ਕਬ ਪਰੈ ਨ ਭੰਗ, ਹਰ ਨਾਮ ਜਪਤ ਕਬ ਪਰੈ ਨ ਭੰਗ, ਹਰ ਕਾ ਨਾਮ ਜਨ ਕੀ ਵਡਿਆਈ, ਹਰ ਕਾ ਨਾਮ ਜਨ ਕੀ ਵਡਿਆਈ, ਹਰ ਕਾ
ਹਰ ਕਾ ਨਾਮ ਜਨ ਕੋ ਮੁਕਤ ਜੁਗਤ, ਹਰ ਕੈ ਨਾਮ ਜਨ ਕੋ ਤ੍ਰਿਪਤ ਭੁਗਤ। ਕਿਉਂਕਿ ਮੁਕਤ ਜੁਗਤ ਭੁਗਤ ਇਹਨਾਂ ਤਿੰਨਾਂ ਦਾ ਦਾਤਾ ਉਹ ਵਾਹਿਗੁਰੂ ਅਕਾਲ ਪੁਰਖ ਹੈ, ਪਰ ਜਿਹੜੇ ਤੇਰੇ ਸੇਵਕ ਨੇ, ਜਿਹੜੇ ਤੇਰੇ ਪਿਆਰੇ ਨੇ, ਉਹ ਤਾਂ ਮੁਕਤੀ ਨਹੀਂ ਚਾਹੁੰਦੇ। ਮੁਕਤ ਬਪਰੀ ਪੀ ਗਿਆਨੀਆਂ ਤਿਆਗੀ, ਇਹਨਾਂ ਵਿਕਾਰਾਂ ਤੋਂ ਮੁਕਤ ਹੋਣਾ ਸਹੀ ਮਨ ਵਿੱਚ ਮੁਕਤੀ ਹੈ। ਅਤੇ ਮੈਂ ਕਹਿੰਦਾ ਹਰ ਕਾ ਨਾਮ ਜਨ ਕੋ ਮੁਕਤ ਜੁਗ, ਹਰੀ ਦਾ ਨਾਮ ਹੀ ਉਹਨਾਂ ਲਈ ਮੁਕਤੀ ਹੈ, ਇਹਨਾਂ ਵਿਕਾਰਾਂ ਤੋਂ ਮੁਕਤ ਦਿੰਦਾ। ਹਰੀ ਦਾ ਨਾਮ ਹੀ ਜੁਗਤੀ ਹੈ, ਜਿਉਣ ਦਾ ਢੰਗ ਹੈ ਉਹਨਾਂ ਦਾ, ਤਰੀਕਾ ਕੀ ਹੈ, ਸਾਧਨ ਕੀ ਹੈ। ਹਰ ਕੈ ਨਾਮ ਜਨ ਕੋ ਤ੍ਰਿਪਤ ਭੁਗਤ, ਜਿਹੜੇ ਤੇਰੇ ਜਨ ਨੇ, ਜਿਹੜੇ ਤੇਰੇ ਪਿਆਰੇ ਨੇ, ਜਿਹੜੇ ਤੇਰੇ ਸੇਵਕ ਨੇ, ਉਹਨਾਂ ਲਈ ਹਰੀ ਦਾ ਨਾਮ ਸਹੀ ਮਨ ਵਿੱਚ ਭੋਜਨ ਹੈ, ਜਿਹਨੂੰ ਖਾ ਕੇ ਉਹ ਤ੍ਰਿਪਤ ਹੋ ਜਾਂਦੇ ਨੇ। ਉਹਨਾਂ ਅੰਦਰ ਕਿਸੇ ਕਿਸਮ ਦੀ ਕੋਈ ਭੁੱਖ ਪਦਾਰਥਾਂ ਦੀ ਨਹੀਂ ਰਹਿੰਦੀ, ਕਿਉਂਕਿ ਗਿਆਨੀਆਂ ਕਾ ਭੋਜਨ ਨਾਮ ਹੈ। ਉਹ ਨਾਮ ਨੂੰ ਸਿਮਰਦੇ ਨੇ, ਕਰਦੇ ਨੇ, ਇਹ ਕਰਕੇ ਅੰਦਰੋਂ ਤ੍ਰਿਪਤ ਹੋਏ ਹੋਏ ਨੇ। ਹਰ ਕਾ ਨਾਮ ਜਨ ਕਾ ਰੂਪ ਰੰਗ, ਹਰ ਨਾਮ ਜਪਤ ਕਬ ਪਰੈ ਨਾ ਭੰਗ। ਹਰੀ ਦਾ ਨਾਮ ਹੀ ਉਹਨਾਂ ਦਾ ਰੂਪ ਹੈ, ਰੰਗ ਹੈ, ਭਾਵ ਉਹ ਸੋਹਣੇ ਇਸ ਕਰਕੇ ਨੇ, ਸਹੀ ਸੁੰਦਰ ਸੋਹਣੇ ਸਾਧ ਸੰਗਤ ਜੇ ਬਹਿਣ, ਉਹ ਅੰਦਰੋਂ ਸੋਹਣੇ ਨੇ, ਖਿਆਲਾਤ ਸੋਹਣੇ ਨੇ, ਉਹਨਾਂ ਦੇ ਵਿਚਾਰ ਸੁੰਦਰ ਨੇ, ਉਹਨਾਂ ਦੀ ਰਹਿਣੀ ਬਹਿਣੀ ਸੋਹਣੀ ਹੈ, ਉਹਨਾਂ ਦੀ ਬੋਲੀ ਸੁੰਦਰ ਹੈ, ਇਸ ਕਰਕੇ ਨਾਮ ਕਰਕੇ ਉਹ ਸੋਹਣੇ ਹੋ ਗਏ, ਰੂਪ ਰੰਗ ਵਾਲੇ ਹੋ ਗਏ। ਹਰੀ ਦਾ ਨਾਮ ਜਪਣ ਨਾਲ ਮੈਂ ਕਹਿੰਦੇ ਕਦੇ ਭੰਗਣਾ ਨਹੀਂ ਪੈਂਦੀ, ਕਦੇ ਵਿਘਣ ਨਹੀਂ ਆਉਂਦਾ ਇਸ ਜੀਵਨ ਵਿੱਚ। ਹਰ ਕਾ ਨਾਮ ਜਨ ਕੀ ਵਡਿਆਈ, ਹਰੀ ਦਾ ਨਾਮ, ਉਹ ਨਾਮ ਕਰਕੇ ਹੀ ਜਨ ਦੀ, ਉਹ ਤੇਰੇ ਸੇਵਕ ਦੀ ਵਡਿਆਈ ਹੈ। ਹਰ ਕੈ ਨਾਮ ਜਨ ਸੋਭਾ ਪਾਈ, ਹਰੀ ਦੇ ਨਾਮ ਕਰਕੇ ਹੀ ਤੇਰੇ ਪਿਆਰਿਆਂ ਨੂੰ ਸੋਭਾ ਅਤੇ ਵਡਿਆਈ ਮਿਲਦੀ ਹੈ, ਕਿਉਂਕਿ ਤੇਰੇ ਗੁਣ ਉਹਨਾਂ ਅੰਦਰ ਝਲਕਦੇ ਨੇ, ਤੇਰੇ ਗੁਣਾਂ ਕਰਕੇ ਦੁਨੀਆ ਉਹਨਾਂ ਦੀ ਸੋਭਾ ਕਰਦੀ, ਉਹਨਾਂ ਦੀ ਵਡਿਆਈ ਕਰਦੀ। ਹਰ ਕਾ ਨਾਮ ਜਨ ਕੋ ਭੋਗ ਜੋਗ, ਹਰ ਨਾਮ ਜਪਤ ਕਛ ਨਾਏ ਬਿਯੋਗ। ਪਰਮਾਤਮਾ ਦਾ ਨਾਮ ਜਿਹੜਾ ਹੈ ਵਾਹਿਗੁਰੂ ਦਾ, ਉਹ ਤੇਰੇ ਸੇਵਕਾਂ ਲਈ ਸਹੀ ਮਨ ਵਿੱਚ ਭੋਗ ਹੈ, ਗ੍ਰਿਸਤ ਜੀਵਨ ਹੈ ਉਹਨਾਂ ਦਾ, ਉਹੀ ਜੋੜਨ ਵਾਲਾ ਹੈ, ਉਹਦੇ ਕਰਕੇ ਜੁੜੇ ਰਹਿੰਦੇ ਨੇ, ਗ੍ਰਿਸਤ ਵਿੱਚ ਹੁੰਦੇ ਹੋਏ ਵੀ ਤੇਰੇ ਨਾਲ ਜੁੜੇ ਹੋਏ ਨੇ। ਹਰੀ ਦਾ ਨਾਮ ਜਪਣ ਨਾਲ ਮੈਂ ਕਹਿੰਦੇ ਵਿਛੋੜੇ ਦਾ ਦੁੱਖ ਨਹੀਂ ਮਿਲਦਾ ਕਦੇ ਵੀ, ਨਾ ਹੀ ਵਿਯੋਗ, ਵਿਯੋਗ ਹੁੰਦਾ ਵਿਛੋੜੇ ਦੀ ਉਦਾਸੀ, ਉਹਨਾਂ ਅੰਦਰ ਕਦੇ ਝਲਕਦੀ ਨਹੀਂ। ਜਨ ਰਾਤਾ ਹਰ ਨਾਮ ਕੀ ਸੇਵਾ, ਜਿਹੜਾ ਤੇਰਾ ਪਿਆਰਾ ਹੈ, ਰੱਤਾ ਭਿੱਜਿਆ ਹੋਇਆ ਨਾਮ ਦੀ ਸੇਵਾ ਵਿੱਚ, ਸਿਮਰਨ ਵਿੱਚ ਜੁੜਿਆ ਹੋਇਆ। ਨਾਨਕ ਪੂਜੈ ਹਰ ਹਰ ਦੇਵਾ, ਅਤੇ ਪੰਜਵੇਂ ਨਾਨਕ ਪਾਤਸ਼ਾਹ ਕਹਿੰਦੇ ਉਹ ਇੱਕ ਅਕਾਲ ਪੁਰਖ ਨੂੰ, ਉਸ ਵਾਹਿਗੁਰੂ ਅਕਾਲ ਪੁਰਖ ਨੂੰ ਹੀ ਸਿਮਰਦਾ ਹੈ, ਉਹਨੂੰ ਧਿਆਉਂਦਾ ਅਤੇ ਯਾਦ ਕਰਦਾ ਹੈ। ਹਾਂਜੀ, ਹਰ ਹਰ ਜਨ ਕੈ ਮਾਲਕ ਜੀਨਾ, ਹਰ ਧਨ ਜਨ ਕੋ ਆਪ ਪ੍ਰਭ ਦੀਨਾ, ਹਰ ਧਨ ਜਨ ਕੋ ਆਪ ਪ੍ਰਭ ਦੀਨਾ। ਹਰ ਹਰ ਜਨ ਕੈ ਓਟ ਸਤਾਣੀ, ਹਰ ਹਰ ਜਨ ਕੈ ਓਟ ਸਤਾਣੀ। ਹਰ ਪ੍ਰਤਾਪ ਜਨ ਅਵਰ ਨ ਜਾਣੀ, ਹਰ ਪ੍ਰਤਾਪ ਜਨ ਅਵਰ ਨ ਜਾਣੀ। ਓਤ ਪੋਤ ਜਨ ਹਰ ਰਸ ਰਾਤੇ, ਓਤ ਪੋਤ ਜਨ ਹਰ ਰਸ ਰਾਤੇ। ਸੁਨ ਸਮਾਧ ਨਾਮ ਰਸ ਮਾਤੇ, ਹਰ ਜਨ ਕੈ ਮਾਲਕ ਜੀਨਾ, ਹਰ ਧਨ ਜਨ ਕੋ ਆਪ ਪ੍ਰਭ ਦੀਨਾ।
ਜਿਹੜੇ ਤੇਰੇ ਪਿਆਰੇ ਨੇ, ਜਿਹੜੇ ਤੈਨੂੰ ਸਿਮਰਦੇ ਨੇ, ਜਿਹੜੇ ਤੈਨੂੰ ਯਾਦ ਕਰਦੇ ਨੇ ਮਹਾਰਾਜ, ਕਹਿੰਦੇ ਉਹਨਾਂ ਲਈ ਇਹ ਨਾਮ ਇੱਕ ਖਜ਼ਾਨਾ ਹੈ। ਇਹ ਖਜ਼ਾਨਾ ਉਸ ਵਾਹਿਗੁਰੂ ਅਕਾਲ ਪੁਰਖ ਨੇ ਆਪਣੇ ਪਿਆਰਿਆਂ ਨੂੰ ਆਪ ਦਿੱਤਾ ਹੈ, ਆਪ ਬਖਸ਼ਿਸ਼ ਕੀਤੀ। ਹਰ ਹਰ ਜਨ ਕੈ ਓਟ ਸਤਾਣੀ, ਹਰ ਪ੍ਰਤਾਪ ਜਨ ਅਵਰ ਨਾ ਜਾਣੀ। ਹਰ ਹਰ, ਹਰੀ ਦਾ ਨਾਮ ਵਾਰ ਵਾਰ ਸਿਮਰਨਾ ਤੇਰੇ ਪਿਆਰਿਆਂ ਲਈ ਸਭ ਤੋਂ ਤਕੜੀ ਓਟ ਹੈ। ਸਤਾਣੀ ਬਲ ਵਾਲੀ ਤਕੜੀ ਓਟ ਹੈ, ਸਭ ਤੋਂ ਵੱਡੀ ਓਟ ਉਹਨਾਂ ਦੀ ਤੇਰਾ ਨਾਮ ਹੈ। ਹਰ ਪ੍ਰਤਾਪ, ਹਰੀ ਦੇ ਪ੍ਰਤਾਪ ਕਰਕੇ, ਉਹਦੇ ਪ੍ਰਭਾਵ ਕਰਕੇ ਜਨ ਅਵਰ ਨਾ ਜਾਣੀ, ਜਿਹੜੇ ਤੇਰੇ ਪਿਆਰੇ ਨੇ ਉਹ ਹੋਰ ਕਿਸੇ ਨੂੰ ਨਹੀਂ ਜਾਣਦੇ। ਪ੍ਰਤਾਪ ਤੁਮਾਰਾ ਦੇਖ ਕੇ ਜਮ ਦੂਤ ਡਰ ਜਾਹੀ। ਤੇਰਾ ਪ੍ਰਤਾਪ ਇੰਨਾ ਹੈ, ਉਹਨਾਂ ਅੰਦਰ ਪ੍ਰਭਾਵ ਇੰਨਾ ਹੈ ਕਿ ਉਹ ਤੇਰੇ ਤੋਂ ਬਿਨਾਂ ਹੋਰ ਕਿਸੇ ਨੂੰ ਨਹੀਂ ਜਾਣਦੇ। ਓਤ ਪੋਤ ਜਨ ਹਰ ਰਸ ਰਾਤੇ, ਸੁਨ ਸਮਾਦ ਨਾਮ ਰਸ ਮਾਤੇ। ਕਹਿੰਦੇ ਓਤ ਪੋਤ, ਜਿਵੇਂ ਤਾਣਾ ਪੇਟਾ ਇੱਕ ਹੋ ਜਾਏ, ਉਹ ਤੇਰੇ ਨਾਮ ਰਸ ਵਿੱਚ ਇੱਕ ਮਿੱਕ ਹੋਏ ਹੋਏ ਨੇ, ਜੁੜੇ ਹੋਏ ਨੇ ਪੂਰੀ ਤਰ੍ਹਾਂ। ਹਰ ਸੁਨ ਸਮਾਦ ਨਾਮ ਰਸ ਮਾਤੇ, ਉਹ ਸੁਨ ਸਮਾਦ ਵਿੱਚ ਨੇ, ਜਿੱਥੇ ਮਨ ਦੇ ਫੁਰਨੇ ਖਤਮ ਹੋ ਜਾਂਦੇ ਨੇ, ਅੰਦਰ ਕੋਈ ਫੁਰਨਾ ਨਹੀਂ ਹੈ, ਅੰਦਰ ਕੋਈ ਖਿਆਲ ਨਹੀਂ ਹੈ, ਅੰਦਰ ਕੋਈ ਤ੍ਰਿਸ਼ਨਾ ਨਹੀਂ ਹੈ, ਉਹ ਇਸ ਤਰ੍ਹਾਂ ਤੇਰੇ ਨਾਮ ਰਸ ਵਿੱਚ ਮਸਤ ਨੇ। ਨਾਮ ਰਸ ਮਾਤੇ, ਆਠ ਪਹਿਰ ਜਨ ਹਰ ਹਰ ਜਪੈ, ਹਰ ਕਾ ਭਗਤ ਪ੍ਰਗਟ ਨਹੀਂ ਛਪੈ। ਜਿਹੜਾ ਇਸ ਤਰ੍ਹਾਂ ਅੱਠੇ ਪੈਰ ਉੱਠਤ ਬੈਠਤ ਸੋਭਤ ਨਾਮ ਤੈਨੂੰ ਧਿਆਉਂਦਾ, ਤੈਨੂੰ ਸਿਮਰਦਾ, ਅਤੇ ਮਹਾਰਾਜ ਕਹਿੰਦੇ ਭਾਈ ਹਰੀ ਦਾ ਭਗਤ ਜਿਹੜਾ ਇਸ ਤਰ੍ਹਾਂ ਉਹ ਪ੍ਰਗਟ ਹੋ ਜਾਂਦਾ, ਉਹ ਛਪਦਾ ਨਹੀਂ, ਉਹ ਗੁਣਾ ਕਰਕੇ ਉਜਾਗਰ ਹੋ ਜਾਂਦਾ ਹੈ। ਸੰਸਾਰ ਵਿੱਚ ਪ੍ਰਤੱਖ ਤੌਰ 'ਤੇ ਉਹਦੇ ਗੁਣ ਨੇ ਜਿਹੜੇ, ਉਹਦੇ ਲੱਛਣ ਨੇ ਜਿਹੜੇ, ਉਹ ਨਜ਼ਰ ਆਉਣ ਲੱਗ ਜਾਂਦੇ ਨੇ। ਹਰ ਕੀ ਭਗਤ ਮੁਕਤ ਬਹੁ ਕਰੇ, ਨਾਨਕ ਜਨ ਸੰਗ ਕੀਤੇ ਤਰੇ। ਹਰੀ ਦੀ ਭਗਤੀ ਨੇ ਮਾਲਕ ਨੇ ਬੜਿਆਂ ਨੂੰ ਮੁਕਤ ਕੀਤਾ ਹੈ, ਬੜਿਆਂ ਨੂੰ ਮੁਕਤੀ ਬਖਸ਼ੀ। ਨਾਨਕ ਹਰ ਜਨ ਕੇਤੇ ਤਰੇ, ਅਤੇ ਪੰਜਵ ਪਾਤਸ਼ਾਹ ਮਹਾਰਾਜ ਕਹਿੰਦੇ ਭਾਈ ਉਹ ਹਰੀ ਦੇ ਪਿਆਰਿਆਂ ਨਾਲ ਜੁੜ ਕੇ ਕਿੰਨਿਆਂ ਦਾ ਹੀ ਪਾਰ ਉਤਾਰਾ ਹੋ ਗਿਆ, ਇਸ ਸੰਸਾਰ ਸਾਗਰ ਨੂੰ ਤਰ ਗਏ, ਇਸ ਭਵ ਸਾਗਰ ਨੂੰ ਤਰ ਗਏ। ਹਾਂਜੀ, ਪਾਰ ਜਾਤ ਏ ਹਰ ਕੋ ਨਾਮ, ਕਾਮ ਤੇਨ ਹਰ ਹਰ ਗੁਣ ਗਾਮ, ਸਭ ਤੇ ਉਤਮ ਹਰ ਕੀ ਕਥਾ, ਨਾਮ ਸੁਣਤ ਦਰਦ ਦੁੱਖ ਲਥਾ, ਨਾਮ ਕੀ ਮਹਿਮਾ ਸੰਤ ਰਿਦ ਵਸੈ, ਸੰਤ ਪ੍ਰਤਾਪ ਦੁਰਤ ਸਭ ਨਸੈ, ਸੰਤ ਕਾ ਸੰਗ ਵਡ ਭਾਗੀ ਪਾਈਐ। ਪਾਰ ਜਾਤ ਏ ਹਰ ਕੋ ਨਾਮ, ਕਾਮ ਧੇਨ ਹਰ ਹਰ ਗੁਣ ਗਾਮ। ਪਾਰ ਜਾਤ, ਇਹ ਪੰਜ ਦਰਖਤ ਮੰਨੇ, ਉਹਨਾਂ ਵਿੱਚੋਂ ਇੱਕ ਪਾਰ ਜਾਤ ਜਿਹੜਾ ਕਿ ਇੰਦਰ ਦੇ ਦੇਵਤੇ ਦੇ ਬਾਗ ਵਿੱਚ ਲੱਗਿਆ ਹੋਇਆ ਪਾਰ ਜਾਤ ਬ੍ਰਿਕਸ਼ ਮੰਨਿਆ ਗਿਆ, ਮਿਥੋਲੋਜੀ ਹੈ ਵੀ ਉਹਦੇ ਥੱਲੇ ਬਹਿ ਕੇ ਕੋਈ ਜੋ ਵੀ ਸੋਚੇਗਾ, ਜੋ ਵੀ ਚਾਹੇਗਾ, ਉਹਦੀ ਮਨੋਕਾਮਨਾ ਪੂਰੀ ਹੋ ਜਾਏਗੀ।
ਇਸ ਪਾਰ ਜਾਤ ਲਈ ਦੇਵਤੇ ਆਪਸ ਵਿੱਚ ਲੜਦੇ ਰਹੇ। ਪਾਰ ਜਾਤ ਗੋਪੀ ਲੈ ਆਇਆ ਵਿੰਦਰਾਵਨ ਮੈਂ ਰੰਗ ਕੀ ਆ, ਕ੍ਰਿਸ਼ਨ ਚੁੱਕ ਲਿਆ ਸੀ। ਅਤੇ ਮਹਾਰਾਜ ਕਹਿੰਦੇ ਪਾਰ ਜਾਤ ਇਹ ਹਰ ਕੋ ਨਾਮ, ਸਾਰੀਆਂ ਇੱਛਾਵਾਂ ਪੂਰੀਆਂ ਕਰਨ ਵਾਲਾ ਹਰੀ ਦਾ ਨਾਮ ਹੈ, ਸਾਡੇ ਲਈ ਤਾਂ ਇਹੀ ਪਾਰ ਜਾਤ ਹੈ। ਕਾਮ ਧੇਨ ਹਰ ਹਰ ਗੁਣ ਗਾਮ, ਕਾਮ ਧੇਨ ਗਊ, ਦੇਵਤਿਆਂ ਅਤੇ ਦੈਂਤਾਂ ਨੇ ਜਦੋਂ ਸਮੁੰਦਰ ਰਿੜਕਿਆ ਉਹਦਾ ਵਿੱਚੋਂ 14 ਰਤਨ ਨਿਕਲੇ, ਉਹਨਾਂ ਰਤਨਾਂ ਵਿੱਚੋਂ ਕਾਮ ਧੇਨ ਗਊ ਵੀ ਨਿਕਲੀ। ਕਹਿੰਦੇ ਕਿ ਜਿਹਦੇ ਕੋਲ ਸੀ, ਜਿਸਨੇ ਕੋਲ ਇਹ ਕਾਮ ਧੇਨ ਗਊ ਸੀ, ਉਹਦੀਆਂ ਸਾਰੀਆਂ ਇੱਛਾਵਾਂ ਮਨੋਕਾਮਨਾ ਪੂਰੀਆਂ ਹੋ ਜਾਂਦੀਆਂ ਸਨ। ਅਤੇ ਪੰਚਮ ਪਾਤਸ਼ਾਹ ਮਹਾਰਾਜ ਕਹਿੰਦੇ ਭਾਈ ਉਸ ਪਰਮਾਤਮਾ ਦੇ ਗੁਣਾਂ ਨੂੰ ਗਾਉਣਾ ਹੀ ਸਾਡੇ ਲਈ ਕਾਮ ਧੇਨ ਹੈ। ਜਦੋਂ ਅਸੀਂ ਉਸ ਪਰਮਾਤਮਾ ਦੇ ਗੁਣ ਗਾਇਨ ਕਰਦੇ ਹਾਂ, ਸਾਡੀਆਂ ਸਾਰੀਆਂ ਇੱਛਾਵਾਂ ਉਹ ਪੂਰੀਆਂ ਕਰ ਦਿੰਦਾ ਹੈ। ਸਭ ਤੇ ਉੱਤਮ ਹਰ ਕੀ ਕਥਾ, ਨਾਮ ਸੁਣਤ ਦਰਦ ਦੁੱਖ ਲੱਥਾ। ਸਭ ਤੋਂ ਉੱਤਮ ਜਿਹੜੀ ਹੈ ਉਹ ਹਰੀ ਦੀ ਕਥਾ ਹੈ, ਹਰੀ ਦੀ ਵਿਚਾਰ ਹੈ, ਪਰਮਾਤਮਾ ਬਾਰੇ ਜਾਣਨਾ ਹੈ। ਨਾਮ ਸੁਣ ਕੇ ਪਰਮਾਤਮਾ ਦਾ ਕਹਿੰਦੇ ਦਰਦ, ਵਿਛੋੜੇ ਦਾ ਦੁੱਖ ਇਹ ਸੰਸਾਰ ਦਾ ਸਾਰੇ ਲੈ ਗਏ। ਕਹਿੰਦੇ ਇਸ ਮਨ ਦਾ ਦੁੱਖ ਵੀ ਲੈ ਗਿਆ, ਅੰਦਰੋਂ ਦਰਦ ਵੀ ਲੈ ਗਏ। ਨਾਮ ਕੀ ਮਹਿਮਾ ਸੰਤ ਰਿਧ ਵਸੈ, ਸੰਤ ਪ੍ਰਤਾਪ ਦੁਰਤ ਸਭ ਨਸੈ। ਇਹ ਨਾਮ ਦੀ ਮਹਿਮਾ ਜਿਹੜੀ ਹੈ, ਜਿਹੜੇ ਤੇਰੇ ਪਿਆਰੇ ਨੇ ਉਹਨਾਂ ਦੇ ਹਿਰਦੇ 'ਚ ਵੱਸਦੀ ਹੈ, ਉਹ ਹਿਰਦੇ ਤੋਂ ਤੈਨੂੰ ਧਿਆਉਂਦੇ ਨੇ, ਯਾਦ ਕਰਦੇ, ਤੇਰੀ ਮਹਿਫਾ ਕਰਦੇ ਨੇ। ਸੰਤ ਪ੍ਰਤਾਪ ਗੁਰੂ ਦੀ ਕਿਰਪਾ ਨਾਲ, ਉਹਦੇ ਪ੍ਰਤਾਪ ਨਾਲ ਦੁਰਤ ਸਭ ਨਸੈ। ਦੁਰਤ ਕਹਿੰਦੇ ਨੇ ਪਾਪ, ਅੰਦਰਲੇ ਪਾਪ ਦੂਰ ਹੋ ਜਾਂਦੇ ਨੇ, ਜ਼ਿੰਦਗੀ ਬਦਲ ਜਾਂਦੀ, ਵੇ ਆਫ ਲਾਈਫ ਜਿਹੜਾ ਉਹ ਚੇਂਜ ਹੋ ਜਾਂਦਾ ਹੈ, ਲਾਈਫ ਸਟਾਈਲ ਜਿਹੜਾ ਉਹ ਚੇਂਜ ਹੋ ਜਾਂਦਾ ਬੰਦੇ ਦਾ। ਜਿਹੜੇ ਅੰਦਰੋਂ ਭੈੜੇ ਭੈੜੇ ਖਿਆਲ ਆਉਂਦੇ ਸਨ ਉਹ ਸਾਰੇ ਖਤਮ ਹੋ, ਇਹੀ ਤਾਂ ਪਾਪ ਨੇ, ਕਹਿੰਦੇ ਉਹ ਚੀਜ਼ਾਂ ਖਤਮ ਹੋ ਗਈਆਂ। ਇਹ ਪ੍ਰਤਾਪ ਹੈ ਗੁਰੂ ਦਾ, ਜਦੋਂ ਬਖਸ਼ਿਸ਼ ਹੁੰਦੀ। ਸੰਤ ਕਾ ਸੰਗ ਵਡ ਭਾਗੀ ਪਾਈਐ, ਸੰਤ ਕੀ ਸੇਵਾ ਨਾਮ ਧਿਆਈਐ। ਪਰ ਵੱਡੇ ਭਾਗ ਨੇ ਕਿ ਸਾਨੂੰ ਗੁਰੂ ਦਾ ਸੰਗ ਮਿਲਦਾ ਹੈ। ਸੰਤ ਕੀ ਸੇਵਾ, ਸੰਤ ਕਾ ਸੰਗ ਵਡ ਭਾਗੀ ਪਾਈਐ, ਸੰਤ ਕੀ ਸੇਵਾ ਨਾਮ ਧਿਆਈਐ। ਉਹਦੀ ਸੇਵਾ ਵਿੱਚ, ਉਹਦੀ ਸਿਮਰਨ ਵਿੱਚ ਰਹਿੰਦੇ ਹੋਏ ਕਹਿੰਦੇ ਨਾਮ ਨੂੰ ਧਿਆਈਦਾ ਹੈ। ਨਾਮ ਤੁਲ ਕਸ਼ ਅਵਰ ਨਾ ਹੋਏ, ਨਾਮ ਦੇ ਬਰਾਬਰ ਹੋਰ ਕੋਈ ਵੀ ਚੀਜ਼ ਨਹੀਂ। ਦੇਖੋ ਹੁਣ ਤੱਕ ਮਹਾਰਾਜ ਨੇ ਇੰਨਾ ਕੁਝ ਦੱਸ ਆਏ ਕਿ ਅਨੇਕਾਂ ਪੁਨਾ ਚਰਨ ਕੀਤੇ, ਅਨੇਕਾਂ ਤੀਰਥਾਂ 'ਤੇ ਜਾ ਕੇ ਆਏ ਅਸੀਂ, ਅਨੇਕਾਂ ਹੀ ਇਹ ਪਾਰ ਜਾਤ ਇਹ ਕਾਮ ਧੇਨ ਗਊ, ਪਰ ਇਹ ਕਹਿੰਦੇ ਨਾਮ ਦੇ ਬਰਾਬਰ ਨਹੀਂ ਹੋ ਸਕਦੀਆਂ ਕੋਈ ਚੀਜ਼ਾਂ ਵੀ। ਨਾਮ ਤੁਲ ਕਛ ਅਵਰ ਨਾ ਹੋਏ, ਨਾਨਕ ਗੁਰਮੁਖ ਨਾਮ ਪਾਵੈ ਜਨ ਕੋਏ। ਅਤੇ ਪੰਚਮ ਪਾਤਸ਼ਾਹ ਕਹਿੰਦੇ ਜੇ ਕੋਈ ਗੁਰੂ ਵਾਲਾ ਬਣ ਕੇ, ਗੁਰਮੁਖ ਬਣ ਕੇ ਇਹ ਨਾਮ ਨੂੰ ਪ੍ਰਾਪਤ ਕਰ ਲਏ ਤਾਂ ਇਹਦੇ ਵਰਗੀ ਫਿਰ ਹੋਰ ਦੁਨੀਆਂ 'ਤੇ ਕੋਈ ਵੀ ਚੀਜ਼ ਨਹੀਂ ਹੈ, ਇਹਦੇ ਬਰਾਬਰ ਕੋਈ ਵੀ ਚੀਜ਼ ਨਹੀਂ ਹੋ ਸਕਦੀ, ਅਸੀਂ ਕਿਸੇ ਦੀ ਤੁਲਨਾ ਨਹੀਂ ਕਰ ਸਕਦੇ। ਕਿਉਂਕਿ ਕਿਸੇ ਵੀ ਚੀਜ਼ ਨੂੰ ਦੁਨੀਆਂ ਦੇ ਵਿੱਚ ਅਸੀਂ ਕਿਸੇ ਚੀਜ਼ ਨਾਲ ਤੁਲਨਾ ਕਰਨੀ ਹੋਵੇ ਤਾਂ ਸਾਡੇ ਕੋਲ ਬੜੀਆਂ ਚੀਜ਼ਾਂ ਨੇ। ਆਮ ਕਰਕੇ ਤੁਲਨਾ ਕਰਦੇ ਹਾਂ ਕਿਸੇ ਦੀ ਕਿ ਕੋਈ ਬਹੁਤ ਸੋਹਣਾ ਹੋਵੇ, ਅਸੀਂ ਕਹਿੰਦੇ ਜੀ ਚੰਨ ਵਰਗਾ ਹੈ, ਮਿੱਠਾ ਹੈ ਜੀ ਸ਼ਹਿਦ ਵਰਗਾ ਹੈ, ਕੌੜਾ ਜ਼ਹਿਰ ਵਰਗਾ ਹੈ, ਚਿੱਟਾ ਦੁੱਧ ਵਰਗਾ ਹੈ, ਕਾਲਾ ਤਵੇ ਵਰਗਾ ਕਹਿ ਦਿੰਦੇ ਹਾਂ ਅਸੀਂ, ਸਾਡੇ ਕੋਲ ਨਾਲ ਦੀ ਕੋਈ ਚੀਜ਼ ਹੈ, ਪਰ ਨਾਮ ਦੇ ਬਰਾਬਰ ਹੋਰ ਕੋਈ ਚੀਜ਼ ਨਹੀਂ। ਇਸ ਕਰਕੇ ਮਹਾਰਾਜ ਨੇ ਗੱਲ ਹੀ ਨਿਬੇੜਤੀ ਕਿ ਇਹਦੇ ਬਰਾਬਰ ਹੈ ਹੀ ਨਹੀਂ ਕੋਈ ਹੋਰ, ਅਸੀਂ ਤੁਲਨਾ ਕਰ ਹੀ ਨਹੀਂ ਸਕਦੇ ਕਿਸੇ ਨਾਲ। ਇਹ ਤਾਂ ਕਿਤੇ ਗੁਰੂ ਕਿਰਪਾ ਕਰੇ, ਗੁਰੂ ਬਖਸ਼ਿਸ਼ ਕਰੇ, ਅਤੇ ਤਾਂ ਹੀ ਮਹਾਰਾਜ ਕਹਿੰਦੇ ਇਨਾਮ ਦੀ ਪ੍ਰਾਪਤੀ ਹੁੰਦੀ।
ਇਹ ਦੂਜੀ ਪੌੜੀ ਜਿਹੜੀ ਹੈ, ਦੂਜੀ ਅਸ਼ਟਪਦੀ ਜਿਹੜੀ ਹੈ, ਸਾਨੂੰ ਇੱਥੇ ਸਪਸ਼ਟ ਕਰਦੀ ਹੈ ਕਿ ਆਪਣੇ ਆਪ ਨੂੰ ਉਸ ਮਾਲਕ ਦੇ ਨਾਲ ਸਮਰਪਿਤ ਕਰ, ਆਪਣੇ ਆਪ ਨੂੰ ਗੁਰੂ ਅੱਗੇ ਢਹਿ ਢੇਰੀ ਕਰ, ਤਾਂ ਤੂੰ ਇਹ ਨਾਮ ਦੀ ਪ੍ਰਾਪਤੀ ਕਰ ਸਕਦਾ ਗੁਰੂ ਵਾਲਾ ਬਣ ਕੇ। ਸਭ ਤੋਂ ਪਹਿਲਾਂ ਗੁਰੂ ਵਾਲਾ ਬਣ, ਗੁਰੂ ਵਾਲਾ ਬਣ ਕੇ ਤੂੰ ਨਾਮ 'ਤੇ ਆ, ਬਾਣੀ ਨਾਲ ਜੁੜ, ਪਰਮਾਤਮਾ ਦੇ ਗੁਣਾਂ ਨੂੰ ਆਪਣੇ ਹਿਰਦੇ ਵਿੱਚ ਵਸਾ ਅਤੇ ਉਹਨਾਂ ਨੂੰ ਬਰਤਨ ਬਣਾ ਆਪਣੇ ਹਰ ਰੋਜ਼ ਦਾ ਕਰਮ ਬਣਾ। ਦਇਆਵਾਨ ਹੋ, ਦਿਆਲੂ ਹੋ, ਕਿਰਪਾਲੂ ਹੋ, ਮਿੱਠ ਬੋਲੜਾ ਹੋ, ਨਿਰਭਉ ਬਣ, ਨਿਰਵੈਰ ਹੋ ਕੇ ਜਿਉਂ, ਅਤੇ ਤਾਂ ਹੀ ਤੂੰ ਇਹ ਆਨੰਦ ਨੂੰ ਮਾਣ ਸਕਦਾ, ਇਸ ਚੀਜ਼ ਨੂੰ ਪ੍ਰਾਪਤ ਕਰ ਸਕਦਾ, ਇਸ ਅਵਸਥਾ ਦੇ ਬਰਾਬਰ, ਇਸ ਜੀਵਨ ਦੇ ਬਰਾਬਰ ਫਿਰ ਹੋਰ ਜੀਵਨ ਦੁਨੀਆਂ 'ਤੇ ਨਹੀਂ ਹੈ। ਇਹ ਜਿਉਂਦੇ ਜੀ ਸਹੀ ਮਨਿਆਂ ਵਿੱਚ ਮੁਕਤ ਹੋਣਾ ਹੈ। ਵਾਹਿਗੁਰੂ ਕਿਰਪਾ ਕਰੇ, ਬਖਸ਼ਿਸ਼ ਕਰੇ, ਇਹ ਨਾਮ ਦੀ ਦਾਤ ਸਾਡੀ ਝੋਲੀ 'ਚ ਪਾਵੇ, ਤਾਂ ਕਿ ਜਦੋਂ ਅਸੀਂ ਸੰਸਾਰ ਤੋਂ ਜਾਈਏ ਲੋਕ ਸੁਖੀਏ, ਪਰ ਲੋਕ ਸਹੇਲੇ ਹੋ ਕੇ ਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਮ ਹਮ ਬਾਰਕ ਹਰ ਪ੍ਰਭ ਕੇ ਹੈ ਇਹ ਆਣੇ, ਹਮ ਬਾਰਕ ਹਰ ਪ੍ਰਭ ਕੇ ਹੈ ਇਹ ਆਣੇ।